कांग्रेस सरकार दे कामां नूं किदां वेखदे हो? कांग्रेस सरकार दे जिहड़े काम जीरो, कोई पक्की नौकरी नहीं, घर घर कहिंदे ते नौकरी देवांगे, कोई वादा नहीं अज तक पूरा करिया। जिहड़ी आम आदमी पार्टी है इह तां चोर है, इन्हां दे तुसीं दिल्ली जा के देख लो, जिहड़े कहिंदे असीं महल्ला क्लीनिक बणाए आ, उत्थे कोई गधा बैठा है, शराबी बैठे आ, ताश खेडदे आ, बहुत बुरा हाल है दिल्ली दे विच तां। इह तां झूठ है, सारा झूठ प्रचार है। मैं हुण चन्नी बारे की कह देणा, चन्नी मेरे शहर दा विकास होया, 111 दिन मिले है, बड़ी नठभज की है उन्हें, परंतु जिहड़ा भ्रिष्टाचार है ना, जब तक वह नहीं खत्म होंदा जब तक कोई डिवेलपमेंट नहीं होंदी। नवजोत सिद्धू है, वह तो हरेक बंदा अलर्जिक है, वह सच बोलता, लेकिन वह बोलने का ढंग वखरा आ जिहड़ा कि लोगों को पसंद नहीं आ रहा। चाहे एक अपने पिंड का कुत्ता भी होवे किते, असीं उहनूं याद कर लैंदे आ भी इह साडे पिंड घूमदा, किसे इह तां है साडे पिंड का बंदा है। साडा तां जमीर इजाजत नहीं दिंदा हैगा भी असीं किसे बाहरले बंदे नूं वोट पाईए, साडा तां हक बणदा भी असीं बीजेपी नाल खड़ना। डबल इंजन की सरकार हमेशा विकास करती होंगी, जे सिंगल इंजन के नाल तां कुछ नहीं हुंदा। जिहड़ी आम आदमी पार्टी है पूरे नाल बीजेपी बहुत वधिया पार्टी है, हिंदुआं दी पार्टी आ। ठीक है, सड़कां नालियां गलियां का विकास कहिंदे आ, इह सानू वो नहीं चाहिए, मुफ्त दीआं चीज़ां बंद करन। ठीक है जी, सानू नौकरियां रोज़गार देना भाई जी, वेले घूमदे जिन्ने नशे ते लाते सारे इन्हां ने। ठीक है जी, नाल दे सत श्री अकाल जी, अपडेट पंजाब टीवी ते तुहाडा स्वागत है, मैं हरमन मियांपुरी। सो प्रोग्राम कुर्सी बाई दी लैके अज विधानसभा हलका बलाचौर पहुँचे हाँ। सो बलाचौर जिला हुशियारपुर च पैंदा है, सो आपां इस टाइम मार्केट च खड़े हाँ। जेकर गल करिए 2022 दी विधानसभा चोणां दी, उम्मीदवारां दी, तां कांग्रेस पार्टी वल्लों दर्शन लाल जी चोण मैदान च उतारे गए ने, आम आदमी पार्टी वल्लों संतोष कटारिया, अकाली बसपा वल्लों सुनीता चौधरी ते बीजेपी वल्लों अशोक बाठ जी चोण मैदान च उतरे ने। सो बड़ा फसवा मुकाबला सारिया पार्टियां दा, आपां ग्राउंड लैवल तो ग्राउंड रियलिटी जानने की कोशिश करांगे, आम लोगों नाल गलबात करांगे, उन्हां दे मुद्दिआं दी, उन्हां दी समस्यावां दी, सो ग्राउंड रियलिटी जानने की कोशिश करांगे, देखांगे इस हल्के दे लोक किहड़ी पार्टी दी हक नेत्रदे ने। आ जाओ फिर चलदे आं लोगों दे विच। ਭਾਈ ਜੀ, ਕੀ ਲੱਗਦਾ ਹਲਕਾ ਬਲਾਚੌਰ ਦੇ ਲੋਕ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ, ਕਿਹੜੀ ਪਾਰਟੀ ਦਾ ਜ਼ੋਰ ਲੱਗਦਾ ਹਲਕਾ ਬਲਾਚੌਰ? ਹਲਕਾ ਬਲਾਚੌਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ ਬਹੁਜਨ ਸਮਾਜ ਪਾਰਟੀ ਗੱਠਜੋੜ ਦਾ ਬਹੁਤ ਹੀ ਜ਼ਿਆਦਾ ਪਰਿਵਾਰ ਹੈ ਜੀ। ਹਾਂਜੀ, ਇਹੀ ਪਾਰਟੀ 'ਤੇ ਜਿੱਤੂਗੀ ਜੀ। ਹਾਂਜੀ ਭਾਅ ਜੀ, ਕਾਂਗਰਸ ਸਰਕਾਰ ਦੇ ਕੰਮਾਂ ਨੂੰ ਕਿੱਦਾਂ ਵੇਖਦੇ ਹੋ? ਕਾਂਗਰਸ ਸਰਕਾਰ ਦੇ ਜਿਹੜੇ ਕੰਮ ਜ਼ੀਰੋ ਜੀ, ਕੋਈ ਪੱਕੀ ਨੌਕਰੀ ਨਹੀਂ, ਘਰ ਘਰ ਕਹਿੰਦੇ ਨੌਕਰੀ ਦੇਵਾਂਗੇ, ਕੋਈ ਵਾਅਦਾ ਨਹੀਂ ਅੱਜ ਤੱਕ ਪੂਰਾ ਕਰਿਆ, ਕੋਈ ਪਿੰਡਾਂ ਦੀ ਡਿਵੈਲਪਮੈਂਟ ਨਹੀਂ ਹੋਈ, ਬਹੁਤ ਬੁਰਾ ਹਾਲ ਹੈ। ਲੱਗਦਾ ਜੇਕਰ ਅਕਾਲੀ ਬਸਪਾ ਦੀ ਸਰਕਾਰ ਆਉਂਦੀ ਹੈ ਤਾਂ ਤੁਹਾਡੇ ਹਲਕੇ ਦਾ, ਪੰਜਾਬ ਦਾ ਵਿਕਾਸ? ਬਿਲਕੁਲ, ਇੱਕ ਨੰਬਰ ਦੇ ਵਿਕਾਸ ਹੋਊਗਾ, ਪੂਰਾ ਨੌਕਰੀਆਂ ਵੀ ਮਿਲਣਗੀਆਂ, ਸਭ ਕੁਝ ਮਿਲੂਗਾ। ਭਾਈ ਜੀ, ਆਮ ਆਦਮੀ ਪਾਰਟੀ ਵਾਲੇ ਵੀ ਵੱਡੇ ਦਾਅਵੇ ਕਰ ਰਹੇ ਆ, ਦਿੱਲੀ ਮਾਡਲ ਲਾਗੂ ਕਰਨ ਦੀ ਦਾਅਵਾ ਕਰ ਰਹੇ, ਪੰਜਾਬ 'ਚ ਅਸੀਂ ਵਿਕਾਸ ਕਰਾਂਗੇ, ਉਹਨੇ ਬਾਰੇ ਕੀ ਰਾਏ ਆਪਣੀ? ਜਿਹੜੀ ਆਮ ਆਦਮੀ ਪਾਰਟੀ ਹੈ ਇਹ ਤਾਂ ਚੋਰ ਹੈ ਜੀ। ਇਹਨਾਂ ਦੇ ਤੁਸੀਂ ਦਿੱਲੀ ਜਾ ਕੇ ਦੇਖ ਲਓ, ਜਿਹੜੇ ਕਹਿੰਦੇ ਅਸੀਂ ਮਹੱਲਾ ਕਲੀਨਿਕ ਬਣਾਏ ਆ, ਉੱਥੇ ਕੋਈ ਗਧਾ ਬੈਠਾ ਹੈ, ਸ਼ਰਾਬੀ ਬੈਠੇ ਆ, ਤਾਸ਼ ਖੇਡਦੇ ਆ, ਬਹੁਤ ਬੁਰਾ ਹਾਲ ਹੈ ਦਿੱਲੀ ਦੇ ਵਿੱਚ ਤਾਂ। ਇਹ ਤਾਂ ਝੂਠ ਹੈ, ਸਾਰਾ ਝੂਠ ਪ੍ਰਚਾਰ ਹੈ ਜੀ। ਲੇਕਿਨ ਤੁਹਾਡੀ ਵੋਟ ਅਕਾਲੀ ਦਲ ਨੂੰ ਪੱਕੀ ਹੈ? ਬਿਲਕੁਲ ਪੱਕੀ, ਸ਼੍ਰੋਮਣੀ ਅਕਾਲੀ ਦਲ ਅਤੇ ਬਸਪਾ ਸੁਖਬੀਰ ਸਿੰਘ ਬਾਦਲ, ਸਰਦਾਰ ਜਸਵੀਰ ਸਿੰਘ ਗੜੀ, ਇਹ ਦੋਨੇ ਹੀ ਪਾਰਟੀ ਦੇ ਪ੍ਰਧਾਨ ਹੈ ਅਤੇ ਦੋਨੇ ਸ਼ੇਰ ਹੈ ਅਤੇ ਮੋਹਰੇ ਆਉਣਗੇ। ਅੰਕਲ ਜੀ, ਕੀ ਲੱਗਦਾ ਹਲਕਾ ਬਲਾਚੌਰ ਦੇ ਲੋਕ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ, ਕਿਹੜੀ ਪਾਰਟੀ ਦੇ ਨੇਤਰਦੇ ਨੇ? ਆਮ ਆਦਮੀ ਪਾਰਟੀ ਨੂੰ ਹੋਲਡ ਕਰਦੇ, ਕਹਿੰਦੇ ਝਾੜੂ ਫੇਰ ਦਿਓ ਜੀ। ਲੱਗਦਾ ਜੇਕਰ ਆਮ ਆਦਮੀ ਪਾਰਟੀ ਸਰਕਾਰ ਆਉਂਦੀ ਹੈ ਤੁਹਾਡੇ ਹਲਕੇ ਦਾ, ਪੰਜਾਬ ਦਾ ਵਿਕਾਸ ਹੋ ਸਕਦਾ? ਉਹ ਤਾਂ ਹੋ ਹੀ ਜਾਣਾ ਜੀ, ਫਿਰ ਵਿਕਾਸ ਆਪੇ ਆਉਣਾ ਜਾਂ ਜਾਂ ਦੋ ਪਹਿਲਾਂ ਦੇਖ ਲਈਆਂ ਦੋ ਪਾਰਟੀਆਂ ਜੀ, ਅਤੇ ਹੁਣ ਤੀਜਾ ਮੋਰਚਾ ਦੇਖ ਲਈਏ ਵੀ ਕੀ ਕਰਦਾ। ਮੁੱਖ ਮੰਤਰੀ ਚਰਨਜੀਤ ਚੰਨੀ ਤਾਂ ਕਹਿੰਦਾ ਮੈਂ ਪੰਜਾਬ ਦਾ ਵਿਕਾਸ ਬੜਾ ਕੀਤਾ, 111 ਦਿਨ 'ਚ ਕੰਮ ਬੜੇ ਕੀਤੇ, ਉਹਨਾਂ ਦੇ ਕੰਮਾਂ ਨੂੰ ਕਿੱਦਾਂ ਦੇਖਦੇ ਹੋ? ਲੋਕਾਂ ਨੂੰ ਜੀ ਦੂਜਾ ਵਿਕਾਸ ਵੂਸ ਨਹੀਂ ਜੀ ਮਿਲਿਆ ਹੈਗਾ, ਯਾਨੀ ਕਿ ਨੌਕਰੀਆਂ ਨਹੀਂ ਮਿਲੀਆਂ ਹੈ, ਜਿਹੜੇ ਮੁੰਡੇ ਖੁੰਡੇ ਨਾ ਬਾਹਰ ਨੂੰ ਜਾ ਰਹੇ ਹੈ ਅਤੇ ਉਹਦਾ ਨੌਕਰੀਆਂ ਮਿਲਦੀਆਂ ਨਹੀਂ ਹੈਗੀਆਂ, ਫਿਰ ਇੱਥੇ ਰੁਜ਼ਗਾਰ ਨਹੀਂ ਮਿਲਦਾ। ਹੁਣ ਕਰੋਨਾ ਦੇ ਵਿੱਚ ਵੀ ਅਸੀਂ ਮਾਰਿਆ ਗਿਆ, ਤੁਹਾਨੂੰ ਤਾਂ ਕਿਸੇ ਨੇ ਕੁਛ ਨਹੀਂ ਦਿੱਤਾ, ਅਸੀਂ ਦੁਕਾਨਦਾਰ ਬੰਦੇ ਹਾਂ ਜੀ, ਹਾਂਜੀ, ਕਿਸੇ ਨੇ ਪੁੱਛਿਆ ਨਹੀਂ ਸਾਨੂੰ। ਕਿਹਾ ਅਕਾਲੀ ਦਲ ਬਸਪਾ ਵਾਲੇ ਵੀ ਖੜ੍ਹੇ, ਉਹਨਾਂ ਬਾਰੇ ਕੀ ਰਾਏ ਆਪਣੀ? ਅਕਾਲੀ ਔਰ ਬਸਪਾ ਦੇ ਹੈ ਤਾਂ ਜੀ ਗੱਠਜੋੜ ਹੈਗਾ, ਹਾਂਜੀ ਹਾਂਜੀ, ਪਤਾ ਨਹੀਂ ਲੱਗਦਾ ਹੈ ਵੀ ਹੁਣ ਕਿਹੜਾ ਜਿੱਤੂਗਾ ਜੀ। ਆਮ ਆਦਮੀ ਪਾਰਟੀ ਕਹਿੰਦੇ ਵੀ ਜਿੱਤੂਗੀ। ਅੰਕਲ ਜੀ, ਕੀ ਲੱਗਦਾ ਹਲਕਾ ਬਲਾਚੌਰ ਦੇ ਲੋਕ ਕੀ ਸੋਚਦੇ ਨੇ, ਕਿਹੜੀ ਪਾਰਟੀ ਦੇ ਹੱਕ 'ਚ ਨਿੱਤਰਦੇ ਨੇ? ਬਲਾਚੌਰ ਦੇ ਲੋਕ ਜਿਹੜੇ ਹੈਗੇ ਆ
वह बदला चाह रहे हैं, क्योंकि मैं अपने बारे अपनी पार्टी अपनी बरादरी बारे दसदा भी सैनी बरादरी के 12 तो 15 हज़ार वोट है जी। साढ़े एम एल ए साहब असी बड़े जोर नाल बनाया इनू, असी 20 साल सत्ता ना होंदे हुए भी असी कांग्रेस नू जींदा रखिया। पीपी तो आ गए, इन्होंने टिकट ली, टिकट ले ली, वधिया होया साडा भरा बनिया एम एल ए, सानू बड़ा चा सी। सानू महीने च असी उत्थों निराशा लैके निकले आए, 5 साल हो गए है, विकास होया पर उदे विच जिन्ना क विकास होया उन्ना 4 गुणा इन्होंने ढंग नाल 5 रुपए की टहल 25 च लग रही है जी। ये ਤੁਸੀਂ ਜਾਣਦੇ ਹੋ, ਬਾਕੀ ਕੰਮ ਵੀ ਤੁਹਾਡੇ ਸ਼ਹਿਰ ਦੇ ਵਿੱਚ। ਮੁੱਖ ਮੰਤਰੀ ਚੰਨੀ ਤੇ ਕਹਿੰਦਾ ਮੈਂ ਕੰਮ ਬੜੇ ਕੀਤੇ, ਰੇਤਾ ਸਸਤਾ ਕਰਤਾ। ਮੈਂ ਹੁਣ ਚੰਨੀ ਬਾਰੇ ਕੀ ਕਹਿ ਦੇਣਾ, ਚੰਨੀ ਮੇਰੇ ਸ਼ਹਿਰ ਦਾ ਜੀ ਵਿਕਾਸ ਹੋਇਆ, 111 ਦਿਨ ਮਿਲੇ ਹੈ, ਬੜੀ ਨੱਠ ਭੱਜ ਕੀਤੀ ਹੈ ਉਹਨੇ, ਪਰੰਤੂ ਜਿਹੜਾ ਭ੍ਰਿਸ਼ਟਾਚਾਰ ਹੈ ਨਾ, ਜਦ ਤੱਕ ਉਹ ਨਹੀਂ ਖਤਮ ਹੁੰਦਾ ਜਦ ਤੱਕ ਕੋਈ ਡਿਵੈਲਪਮੈਂਟ ਨਹੀਂ ਹੁੰਦੀ। ਜੇ ਭ੍ਰਿਸ਼ਟਾਚਾਰ ਖਤਮ ਹੋ ਜਾਏ ਤਾਂ ਡਿਵੈਲਪਮੈਂਟ ਆਪਣੇ ਆਪ ਦਿਸਣ ਲੱਗ ਜਾਂਦੀ ਹੈ। ਜੇਕਰ ਆਮ ਆਦਮੀ ਪਾਰਟੀ ਸਰਕਾਰ ਆਉਂਦੀ ਤਾਂ ਭ੍ਰਿਸ਼ਟਾਚਾਰ ਖਤਮ ਹੋ ਜਾਏਗਾ। ਮੇਰਾ ਖਿਆਲ ਹੈ, ਕਿਉਂਕਿ ਭਗਵੰਤ ਮਾਨ ਬਾਰੇ ਕਿਹਾ ਜਾ ਰਿਹਾ ਵੀ ਉਹ ਇਮਾਨਦਾਰ ਕੱਟੜ ਇਮਾਨਦਾਰ ਬੰਦਾ ਆ, ਜਿਹੜਾ ਸੱਚਾ ਬੰਦਾ ਹੁੰਦਾ ਉਹ ਸੱਚ ਬੋਲਦਾ, ਉਹ ਤੋਂ ਹਰੇਕ ਬੰਦਾ ਅਲਰਜਿਕ ਹੁੰਦਾ ਸੱਚ ਤੋਂ। ਜਿੱਦਾਂ ਹੁਣ ਨਵਜੋਤ ਸਿੱਧੂ ਹੈ, ਉਹ ਤੋਂ ਹਰੇਕ ਬੰਦਾ ਅਲਰਜਿਕ ਹੈ, ਉਹ ਸੱਚ ਬੋਲਦਾ, ਲੇਕਿਨ ਉਹਦਾ ਬੋਲਣ ਦਾ ਢੰਗ ਵੱਖਰਾ ਆ ਜਿਹੜਾ ਕਿ ਲੋਕਾਂ ਨੂੰ ਪਸੰਦ ਨਹੀਂ ਆ ਰਿਹਾ। ਅਤੇ ਇਸ ਵਾਰੀ ਪੰਜਾਬ ਦੇ ਵਿੱਚ ਜਾਂ ਬਲਾਚੌਰ ਦੇ ਵਿੱਚ ਮੈਂ ਕਹਾਂਗਾ, 2 ਕੁੜੀਆਂ 'ਚ ਮੁਕਾਬਲਾ, ਦੋਨਾਂ ਕੁੜੀਆਂ 'ਚ ਮੁਕਾਬਲਾ, ਉਹਦੇ ਵਿੱਚੋਂ ਆਪ ਦਾ ਅਤੇ ਅਕਾਲੀ ਦਲ ਦਾ, ਕਿਉਂਕਿ BSP ਰਲੀ ਹੈ, BSP ਦੀ ਵੋਟ BJP ਨਾਲੋਂ ਵੱਧ ਹੈ, ਇਸ ਕਰਕੇ ਸੁਨੀਤਾ ਅਤੇ ਆਪ ਦੇ ਵਿੱਚ ਟੱਕਰ ਹੈ। ਇਹ ਸਾਡੇ ਜਿਹੜੇ MLA ਸਾਹਿਬ ਦਾ 3ਜੇ ਜਾਂ 4 ਨੰਬਰ 'ਤੇ ਆਉਣ ਦੀ ਪੋਜੀਸ਼ਨ ਹੈ ਜੀ। ਅਤੇ ਮੈਂ ਇਹ ਬੇਨਤੀ ਕਰਦਾ, ਕੋਈ ਵੀ ਸਰਕਾਰ ਆਵੇ, ਆਪ ਦੀ ਆ ਜਾਵੇ, ਝਾੜੂ ਦੀ ਆ ਜਾਵੇ, ਕਾਂਗਰਸ ਦੀ ਆ ਜਾਵੇ, ਇੰਪਲਾਇਮੈਂਟ, ਹੈਲਥ, ਸਭ ਤੋਂ ਬੜੀ ਗੱਲ ਹੈ ਇੰਪਲਾਇਮੈਂਟ, ਹੈਲਥ, ਐਜੂਕੇਸ਼ਨ, ਇਹ ਜਿਹੜੀਆਂ ਸੁਵਿਧਾਵਾਂ ਮਿਲਣੀਆਂ ਚਾਹੀਦੀਆਂ। ਜਿਹੜਾ ਫਰੀ ਵਾਲਾ ਸੌਦਾ, ਮੈਂ ਇੰਨੇ ਕਿਲੋਵਾਟ ਬਿਜਲੀ ਫਰੀ ਦੇ ਦੂੰਗਾ, ਮੈਂ ਆਹ ਫਰੀ ਦੇ ਦੂੰਗਾ, ਇਹ ਸਿਸਟਮ ਬੰਦ ਹੋਣਾ ਚਾਹੀਦਾ। ਬਿਜਲੀ ਵੀ ਮੈਂ ਕਹਿੰਦਾ ਵੀ ਜ਼ਿਮੀਂਦਾਰਾਂ ਨੂੰ ਘੱਟੋ ਘੱਟ ਕੀਮਤ 'ਤੇ ਦੇਣੀ ਚਾਹੀਦੀ ਹੈ। ਜੇ ਕੀਮਤ ਪੈਸਾ ਆਊਗਾ, ਰੈਵਨਿਊ ਆਊਗਾ, ਤਾਂ ਅਸੀਂ ਇਹਦੀ ਰਿਪੇਅਰ ਕਰ ਸਕਾਂਗੇ, ਤਦ ਹੀ ਇਹਨਾਂ ਦਾ ਕਲਿਆਣ ਹੋ ਸਕੂਗਾ, ਤਾਂ ਸਾਨੂੰ ਬਿਜਲੀ ਪੂਰੀ ਮਿਲ ਸਕਦੀ ਹੈ। ਨਹਿਰਾਂ ਦਾ ਪਾਣੀ ਕੋਈ ਮੁਫਤ ਨਹੀਂ ਆਉਂਦਾ, ਉਹਦੇ ਪਰ ਵੀ ਖਰਚਾ ਹੁੰਦਾ, ਨਹਿਰਾਂ ਬਣਦੀਆਂ, ਇੰਪਲਾਇਮੈਂਟ ਹੈ, ਹੋਰ ਹੈ ਸਾਰਾ। ਉਹ ਸਾਰਾ ਬਾਦਲ ਸਾਹਿਬ ਨੇ ਆਪਣੀ ਵੋਟਸ ਦੇ ਵਾਸਤੇ ਉਹਨੇ ਸਾਰਾ ਨਹਿਰਾਂ ਦਾ ਪਾਣੀ, ਬਿਜਲੀ ਫਰੀ, ਇੱਕ ਹੋਰ ਨਵਾਂ ਸਿਸਟਮ ਹੈ, ਕੋਈ ਵੀ ਹਰੀਜਨ ਜਿਹੜਾ ਹੈਗਾ ਜਾਂ ਕੋਈ ਵੀ ਹੋਰ, ਸਾਰੀਆਂ ਯਤਨ ਚਾਹੀਦਾ। ਲੇਕਿਨ ਜਿਹੜਾ ਆਟਾ ਦਾਲ ਫਰੀ ਹੈ, ਇਹ ਵੀ ਮੈਂ ਕਹਿੰਦਾ ਵੀ ਬੰਦ ਹੋਣਾ ਚਾਹੀਦਾ। ਉਹਨਾਂ ਨੂੰ ਰੁਜ਼ਗਾਰ ਦਿਓ, ਆਟਾ ਦਾਲ ਦਿਓ ਉਸਨੂੰ, ਬਿਜਲੀ ਦਿਓ ਉਸਨੂੰ ਫਰੀ, ਹੋਰ ਸੁਵਿਧਾ ਦਿਓ ਉਹਨੂੰ ਫਰੀ। ਜਿਹੜਾ ਬੰਦਾ ਹੈਂਡੀਕੈਪ ਹੋਵੇ, ਕਰੋਨਿਕ ਡਿਜੀਜ਼ ਹੋਵੇ, ਜਿਹਦੀਆਂ ਲੜਕੀਆਂ ਹੀ ਹੋਣ ਜਾਂ ਸਿਰ 'ਤੇ ਸਾਈ ਨਾ ਹੋਵੇ, ਉਸ ਬੰਦੇ ਨੂੰ ਦਿਓ ਸੁਵਿਧਾ, ਭਾਵੇਂ ਸਾਰਾ ਕੁਝ ਫਰੀ ਦੇ ਦਿਓ, ਉਹਦਾ ਮਕਾਨ ਵੀ ਫਰੀ ਬਣਾ ਕੇ ਦੇ ਦਿਓ। ਲੇਕਿਨ ਜਿਹੜਾ ਆਮ ਚੱਲਿਆ ਜਾਂਦਾ, ਚੰਗੇ ਚੰਗੇ ਜ਼ਿਮੀਂਦਾਰ ਵੀ ਆਟਾ ਦਾਲ ਫਰੀ ਲੈ ਰਹੇ ਆ, ਗਰੀਬ ਨੇ ਤਾਂ ਲੈਣਾ ਹੀ ਲੈਣਾ। ਇਹ ਸਾਰਾ ਕੁਝ ਬੰਦ ਹੋਣਾ ਚਾਹੀਦਾ, ਰੁਜ਼ਗਾਰ ਦੇਣਾ ਚਾਹੀਦਾ। ਸੋ ਹਲਕਾ ਬਲਾਚੌਰ 'ਚ ਪੈਂਦੇ ਪਿੰਡ ਰੱਤੇਵਾਲ 'ਚ ਖੜ੍ਹੇ ਹਾਂ, ਸਾਡੇ ਨਾਲ ਵੀਰ ਜੀ ਖੜ੍ਹੇ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਲੱਗਦਾ ਹਲਕਾ ਹਲਕਾ ਬਲਾਚੌਰ ਦੇ ਲੋਕਾਂ ਦੇ ਦਿਲ ਵਿੱਚ ਕੀ ਹੈ, ਕਿਹੜੀ ਪਾਰਟੀ ਦੇ ਹੱਕ 'ਚ ਉਤਰਦੇ ਨੇ ਲੋਕ? BJP ਜੀ ਜੀ, ਹਾਂਜੀ BJP ਦੇ, ਹਾਂਜੀ ਹਾਂਜੀ ਜੀ। ਆਮ ਆਦਮੀ ਪਾਰਟੀ ਬਾਰੇ ਕੀ ਵਿਚਾਰ ਹੈ ਆਪਣਾ? ਉਹਨਾਂ ਬਾਰੇ ਵੀ ਠੀਕ ਹੈ ਜੀ, ਜੋ ਹੈ ਠੀਕ ਹੈ, ਚੱਲਦਾ ਬਸ ਜਿੱਦਾਂ ਠੀਕ ਹੈ ਜੀ। ਮੁੱਖ ਮੰਤਰੀ ਚੰਨੀ ਚੰਨੀ ਦੇ ਕੰਮਾਂ ਨੂੰ ਕਿੱਦਾਂ ਵੇਖਦੇ ਹੋ? ਠੀਕ ਹੈ ਜੀ, ਉਹ ਵੀ ਚੰਨੀ ਤਾਂ ਸਭ ਕੁਝ ਕਰ ਰਿਹਾ ਜੀ। ਹਾਂਜੀ, ਯਾਨੀ ਕਿ ਲੱਗਦਾ ਕਿ BJP ਨੂੰ ਵੋਟ ਪਾਏਗਾ ਤੁਸੀਂ? ਹਾਂਜੀ ਹਾਂਜੀ ਹਾਂਜੀ, ਪੱਕਾ ਜੀ ਪੱਕਾ। ਠੀਕ, ਸੋ ਲੱਗਦਾ ਜੇਕਰ BJP ਦੀ ਸਰਕਾਰ ਆਉਂਦੀ ਤਾਂ ਪੰਜਾਬ ਦਾ ਵਿਕਾਸ ਹੋ ਸਕਦਾ? ਹਾਂਜੀ ਹਾਂਜੀ ਪੂਰਾ ਜੀ, ਐਨ। ਸੋ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵੀਰ ਜੀ ਖੜੇ ਵੀਰ ਨੂੰ ਪੁੱਛਦੇ ਹਾਂ, ਵੀਰ ਕੀ ਲੱਗਦਾ ਹਲਕਾ ਬਲਾਚੌਰ ਦੇ ਲੋਕ ਸੋਚਦੇ ਨੇ ਕਿਹੜੀ ਪਾਰਟੀ ਦੇ ਹੱਕ 'ਚ ਨੇਤਰਦੇ ਨੇ? ਭਾਅ ਜੀ, ਗੱਲ ਇੱਦਾਂ ਹੈ ਕਿ ਹਲਕਾ ਬਲਾਚੌਰ ਵਿੱਚ ਪਿਛਲੇ 5 ਸਾਲਾਂ ਤੋਂ ਕਾਂਗਰਸ ਦੀ ਰਾਜ ਰਿਹਾ ਹੈ ਪੂਰਾ ਜੀ। ਕਾਂਗਰਸ ਨੇ ਬਹੁਤ ਲੋਕਾਂ ਨੂੰ ਬਹੁਤ ਕੁਝ ਦਿੱਤਾ ਵੀ ਹੈ ਅਤੇ ਖਾਧਾ ਵੀ ਹੈ ਅਤੇ ਹੁਣ ਸਾਡੇ ਪਿੰਡ ਦੇ ਅਸ਼ੋਕ ਵਾਂਠ ਰਿਟਾਇਰ AIG ਜੋ ਖੜ੍ਹੇ ਨੇ, ਸਾਡੇ ਤਾਂ ਇੱਕੋ ਹੀ ਸਾਡਾ ਹੱਕ ਬਣਦਾ ਹੈ ਵੀ ਆਪਣੇ ਪਿੰਡ ਦਾ ਤਾਂ ਜੋ ਬੰਦਾ ਹੈ, ਚਾਹੇ ਇੱਕ ਆਪਣੇ ਪਿੰਡ ਦਾ ਤਾਂ ਕੁੱਤਾ ਵੀ ਹੋਵੇ ਕਿਤੇ, ਅਸੀਂ ਉਹਨੂੰ ਯਾਦ ਕਰ ਲੈਂਦੇ ਹਾਂ ਵੀ ਇਹ ਸਾਡੇ ਪਿੰਡ ਘੁੰਮਦਾ ਸੀ ਕਿਸੇ, ਇਹ ਤਾਂ ਹੈ ਸਾਡੇ ਪਿੰਡ ਦਾ ਬੰਦਾ ਹੈ। ਸਾਡਾ ਤਾਂ ਜ਼ਮੀਰ ਇਜਾਜ਼ਤ ਨਹੀਂ ਦਿੰਦਾ ਹੈਗਾ ਵੀ ਅਸੀਂ ਕਿਸੇ ਬਾਹਰਲੇ ਬੰਦੇ ਨੂੰ ਵੋਟ ਪਾਈਏ। ਸਾਡਾ ਤਾਂ ਹੱਕ ਬਣਦਾ ਵੀ ਅਸੀਂ BJP ਨਾਲ ਖੜ੍ਹਨਾ
ਚਾਹੀਦਾ ਹੈ ਸਾਨੂੰ। ਵੀਰੇ ਆਮ ਆਦਮੀ ਪਾਰਟੀ ਬਾਰੇ ਕੀ ਵਿਚਾਰ ਹੈ? ਵੱਡੇ ਦਾਅਵੇ ਕਰਦੇ ਆ ਪੰਜਾਬ ਸਰਕਾਰ ਬਣਾਉਣ ਦੇ, ਦਿੱਲੀ ਮਾਡਲ ਲਾਗੂ ਕਰਨ ਬਾਰੇ ਕਹਿ ਰਹੇ ਪੰਜਾਬ 'ਚ, ਕਿਸੀ ਪੰਜਾਬ ਦਾ ਨਕਸ਼ ਨੁਹਾਰ ਬਦਲਣਾ, ਕੀ ਰਾਏ ਤੁਹਾਡੀ? ਭਾਅ ਜੀ ਆਮ ਆਦਮੀ ਪਾਰਟੀ ਦਾ ਜ਼ੋਰ ਬਹੁਤ ਹੈ, ਅਸੀਂ ਇਹ ਨਹੀਂ ਕਹਿੰਦੇ ਵੀ ਆਮ ਆਦਮੀ ਪਾਰਟੀ ਨਹੀਂ ਆਊਂਗੀ। ਆਮ ਆਦਮੀ ਦੀ ਵੋਟ ਨੌਜਵਾਨ ਵੋਟ ਬਹੁਤ ਹੈ ਅਤੇ ਰੱਤੇਵਾਲ ਵਿੱਚ ਵੀ, ਮੈਂ ਇਹ ਨਹੀਂ ਕਹਿੰਦਾ ਵੀ ਬੀਜੇਪੀ ਦੀ ਵੋਟ ਹੀ ਹੈ, ਆਮ ਆਦਮੀ ਦੀ ਵੋਟ ਵੀ ਬਹੁਤ ਹੋਊਂਗੀ। ਪਰ ਇਸ ਵਾਰ ਪੰਜਾਬ ਵਿੱਚ ਘਫਲਾ ਹੀ ਚੱਲਦਾ ਹੈ, ਕੁਛ ਨਹੀਂ ਪਤਾ ਲੱਗਦਾ ਹੈਗਾ ਵੀ ਅਸੀਂ ਤੁਹਾਨੂੰ ਆਪਣੇ ਪਿੰਡ ਦਾ ਸਥਿਤੀ ਦੱਸ ਸਕਦੇ ਹਾਂ ਕਿਆ ਹੈ ਵੀ ਸਾਡੇ ਪਿੰਡ ਵਿੱਚ ਬੀਜੇਪੀ। ਤੁਹਾਡੇ ਮੌਜੂਦਾ ਵਿਧਾਇਕ ਰਹੇ ਨੇ ਕਾਂਗਰਸ ਦੇ, ਉਹਨਾਂ ਦੇ ਸਮੇਂ ਤੁਹਾਡੇ ਹਲਕੇ ਦਾ ਪਿੰਡ ਦਾ ਕਿੰਨਾ ਕੁ ਵਿਕਾਸ ਹੋਇਆ ਵੀਰੇ? ਸਾਡੇ ਪਿੰਡ ਦਾ ਵਿਕਾਸ ਭਾਅ ਜੀ ਤੁਸੀਂ ਗੇੜਾ ਮਾਰ ਕੇ ਦੇਖ ਲਓ, ਤੁਹਾਨੂੰ ਪਤਾ ਲੱਗੇ ਜਾਣਾ ਕਿੰਨਾ ਕੁ ਵਿਕਾਸ ਹੋਇਆ ਵਾ ਜੀ। ਆਹੋ ਦੱਸਣ ਦੀ ਕੋਈ ਗੱਲੇ ਨਹੀਂ ਹੈਗੀ, ਤੁਸੀਂ ਬੀਜੇਪੀ ਦੇ ਹੱਕ 'ਚ ਤੁਸੀਂ? ਭਾਅ ਜੀ ਅਸੀਂ ਹੱਕ 'ਚ ਆਪਣੇ ਪਿੰਡ ਦੇ ਬੰਦੇ ਦੇ ਹੱਕ 'ਚ, ਅਸੀਂ ਕਿਸੇ ਪਾਰਟੀ ਦੇ ਹੱਕ 'ਚ ਨਹੀਂ ਹੈਗੇ। ਸਾਡੇ ਪਿੰਡ ਦਾ ਬੰਦਾ, ਅਸੀਂ ਉਹਦੇ ਹੱਕ 'ਚ ਹੀ ਰਹਾਂਗੇ ਅਤੇ ਖੜ੍ਹੇ ਹਾਂ। ਬਾਈ ਜੀ ਕੀ ਲੱਗਦਾ ਹਲਕਾ ਬਲਾਚੌਰ ਦੇ ਲੋਕਾਂ ਦੇ ਦਿਲ ਵਿੱਚ ਕੀ ਹੈ, ਕਿਹੜੀ ਪਾਰਟੀ ਦੇ ਹੱਕ 'ਚ ਨਿਤਰਦੇ ਨੇ ਲੋਕ? ਮੈਂ ਤਾਂ ਸਮਝਦਾ ਜੀ ਰੱਤਿਆਲ ਦੇ ਪੂਰੇ ਇਲਾਕੇ ਦੇ ਲੋਕ ਬੀਜੇਪੀ ਦੇ ਵੱਲ ਨੂੰ ਹੈ ਜੀ, ਫੁੱਲ ਦੇ ਵੱਲ ਨੂੰ ਜੀ। ਲੱਗਦਾ ਜੇਕਰ ਬੀਜੇਪੀ ਦੀ ਸਰਕਾਰ ਆਉਂਦੀ ਹੈ ਤਾਂ ਪੰਜਾਬ ਦਾ ਵਿਕਾਸ ਹੋ ਸਕਦਾ? ਡਬਲ ਇੰਜਨ ਦੀ ਸਰਕਾਰ ਇਹ ਹਮੇਸ਼ਾ ਵਿਕਾਸ ਕਰਦੀ ਹੁੰਦੀ ਹੈ, ਜੇ ਸਿੰਗਲ ਇੰਜਨ ਦੇ ਨਾਲ ਤਾਂ ਕੁਛ ਨਹੀਂ ਹੁੰਦਾ ਕਦੇ ਵੀ। ਭਾਅ ਜੀ ਆਮ ਆਦਮੀ ਪਾਰਟੀ ਵੱਡੇ ਦਾਅਵੇ ਕਰ ਰਹੀ ਵਿਕਾਸ ਦੇ? ਨਹੀਂ, ਆਮ ਪਾਰਟੀ ਪਹਿਲਾਂ ਬਹੁਤ ਤਾ, ਹੁਣ ਤਾਂ ਕੁਛ ਨਹੀਂ ਹੈ ਉਹਨਾਂ ਦਾ ਜੀ। ਪਹਿਲਾਂ ਹਵਾ ਬਹੁਤ ਚੱਲੀ ਜੀ, ਹੁਣ ਤਾਂ ਠੀਕ ਠਾਕ ਹੈ ਜੀ। ਮੁੱਖ ਮੰਤਰੀ ਚੰਸੀ ਚੰਨੀ ਵੀ ਕਹਿੰਦਾ ਵੀ ਮੈਨੂੰ ਹਾਲੇ 111 ਦਿਨ ਮਿਲੇ, ਜੇ 5 ਸਾਲ ਮਿਲੇ ਤਾਂ ਪੰਜਾਬ ਦਾ ਮੈਂ ਨਕਸ਼ ਨੁਹਾਰ ਬਦਲ ਦਾਂਗਾ। ਨਹੀਂ, ਚੰਨੀ ਸਾਹਿਬ ਤਾਂ ਬਸ ਐਲਾਨ ਕਰੀ ਜਾਂਦੇ, ਕੁਛ ਨਹੀਂ ਹੋਇਆ ਹੈ। 11 ਕਰੋੜ ਨਹੀਂ ਤਾਂ ਉਹਦੇ ਕੋਲ ਤਾਂ ਨਿਕਲਣਾ ਜੇ ਵਿਕਾਸ ਕਰਦਾ ਹੁੰਦਾ ਜੀ। ਮੈਨੂੰ ਲੱਗਦਾ ਕਿ ਬੀਜੇਪੀ ਦੀ ਸਰਕਾਰ ਆਏਗੀ ਦੁਬਾਰਾ? ਮੇਰੇ ਵੱਲੋਂ ਤਾਂ ਲੱਗਦਾ ਜੀ ਬੀਜੇਪੀ ਦੀ ਸਰਕਾਰ ਆਊਂਗੀ। ਕੀ ਲੱਗਦਾ ਹੈ ਹਲਕਾ ਬਲਾਚੌਰ ਦੇ ਲੋਕਾਂ ਦੇ ਦਿਲ ਵਿੱਚ ਕੀ ਹੈ, ਕਿਹੜੀ ਪਾਰਟੀ ਨੂੰ ਜਿਤਾਉਣ ਦੀ ਤਿਆਰੀ ਹੈ? ਬੀਜੇਪੀ ਜੀ ਜੀ, ਬੀਜੇਪੀ ਨੂੰ ਵੋਟਾਂ ਪਾਵਾਂਗੇ, ਅਸੀਂ ਤਾਂ ਖੁੱਲ੍ਹ ਕੇ ਵੋਟਾਂ ਪਾਵਾਂਗੇ ਜੀ ਬੀਜੇਪੀ ਨੂੰ। ਲੱਗਦਾ ਜੇਕਰ ਬੀਜੇਪੀ ਦੀ ਸਰਕਾਰ ਬਣਦੀ ਹੈ ਪੰਜਾਬ 'ਚ ਤਾਂ ਪੰਜਾਬ ਦਾ ਵਿਕਾਸ ਹੋਏਗਾ? ਵਿਕਾਸ ਤਾਂ 100% ਹੈ ਜੀ, ਉੱਪਰ ਮੋਦੀ ਜੀ ਹੈ ਸਾਡੇ, ਨੀਚੇ ਸਾਡੇ ਜੀ ਬਣੂਗੇ ਅਤੇ ਆਪੇ ਵਿਕਾਸ ਹੋਏਗਾ ਜੀ। ਵਿਕਾਸ ਦੇ ਦਾਅਵੇ ਵੱਡੇ ਵੱਡੇ ਆਮ ਆਦਮੀ ਪਾਰਟੀ ਵੀ ਕਰ ਰਹੀ ਹੈ, ਉਹਦੇ ਬਾਰੇ ਕੀ ਰਾਏ? ਉਹ ਭਾਅ ਜੀ ਖੋਖਲੇ ਦਾਅਵੇ ਹੈ ਭਾਅ ਜੀ, ਖੋਖਲੇ ਬਿਲਕੁਲ। ਦਿੱਲੀ ਦੇ ਵਿੱਚ ਵਿਕਾਸ ਦੱਸਦਾ, ਦਿੱਲੀ ਦੇ ਵਿੱਚ ਹੈ ਹੀ ਕੁਛ ਨਹੀਂ ਹੈ ਜੀ, ਕੁਛ ਨਹੀਂ ਹੋ ਰਿਹਾ, ਕਿਤੇ ਵੀ ਨਹੀਂ ਹੋ ਰਿਹਾ। ਕਾਂਗਰਸ ਪਾਰਟੀ ਬਾਰੇ ਕੀ ਰਾਇਆ? ਮੁੱਖ ਮੰਤਰੀ ਚਰਨਜੀਤ ਚੰਨੀ ਕਹਿੰਦਾ 111 ਦਿਨ 'ਚ ਕੰਮ ਬੜੇ ਕੀਤੇ ਆ। ਬਸ ਭਾਅ ਜੀ ਫਿਰ ਉਹੀ ਤੁਹਾਨੂੰ ਮੈਂ ਦੱਸਿਆ ਵੀ 11 ਕਰੋੜ ਰੁਪਇਆ ਕਿੱਥੋਂ ਆਇਆ ਜੀ, ਜੇ ਕੰਮ ਕੀਤਾ 111 ਦਿਨ 'ਚ 11 ਕਰੋੜ ਕਮਾ ਗਿਆ ਜੀ, ਬਾਕੀ ਦੇਖੋ ਲੋਕ ਕਿੰਨਾ ਨਾ। ਵੀਰ ਜੀ ਕੀ ਲੱਗਦਾ ਹਲਕਾ ਬਲਾਚੌਰ ਦੇ ਲੋਕ ਕੀ ਸੋਚਦੇ ਨੇ, ਕਿਹੜੀ ਪਾਰਟੀ ਨੂੰ ਜਿਤਾਉਣ ਦੀ ਤਿਆਰੀ 'ਚ ਨੇ? ਫੁੱਲ ਦੀ ਜੀ, ਫੁੱਲ ਦੀ ਫੁੱਲ ਚੜ੍ਹਾਈ ਜੀ। ਸਾਡੇ ਪਿੰਡ ਦੇ ਵੀ ਹੈ ਅਸ਼ੋਕ ਬਾਂਠ ਜੀ, ਅਤੇ ਅਸੀਂ ਤਾਂ ਉਹਨਾਂ ਨੂੰ ਮਿਥ ਕੇ ਵੋਟ ਪਾਵਾਂਗੇ। ਲੱਗਦਾ ਕਿ ਫੁੱਲ ਖਿੜੇਗਾ ਪੂਰਾ? ਫੁੱਲ ਪੂਰਾ ਜੀ, ਬਾਕੀ ਭਗਵਾਨ ਅੱਗੇ ਹੱਥ ਅਰਦਾਸ ਹੈਗਾ ਜੀ, ਅਤੇ ਬਾਕੀ ਇੱਧਰ ਸਾਡੇ ਵੱਲੋਂ ਪੂਰੀ ਜੀ। ਭਾਅ ਜੀ ਮੁੱਖ ਮੰਤਰੀ ਚਰਨਜੀਤ ਚੰਨੀ ਦੇ ਕੰਮਾਂ ਨੂੰ ਕਿੱਦਾਂ ਦੇਖਦੇ ਹੋ, ਉਹ ਵੀ ਸਰਕਾਰ ਬਣਾਉਣ ਦਾ ਵੱਡਾ ਦਾਅਵਾ ਕਰ ਰਹੇ? ਕੁਛ ਨਹੀਂ ਕਰਦੇ ਹੈਗੇ ਭਾਅ ਜੀ, ਜਿਹੜਾ ਵੀ ਆਉਂਦਾ ਉਹ ਵੀ ਨਸ਼ਾ ਚਲਾਉਂਦਾ ਬਸ ਜੀ, ਜਿੰਨਾ ਕੁ ਟਾਈਮ ਹੈਗਾ ਸਾਰੇ ਚੰਮ ਦੀਆਂ ਚਲਾ ਜਾਂਦੇ ਹੈ ਅਤੇ ਕਰਦੇ ਕੱਖ ਨਹੀਂ ਹੈਗੇ ਜੀ। ਕਹਿ ਜਾਂਦੇ ਹੈਗੇ 5 ਲੱਖ ਦੇਵਾਂਗੇ, 10 ਲੱਖ ਦੇਵਾਂਗੇ, ਗੱਲਾਂ ਲੱਖਾਂ ਦੀਆਂ ਕਰਦੇ, 1000 ਵੀ ਨਹੀਂ ਦਿੰਦੇ ਜੀ। ਹਾਂਜੀ, ਦਿੰਦਾ ਕੋਈ ਨਹੀਂ ਕੱਖ, ਅਸੀਂ ਤਾਂ ਕਹਿੰਦੇ ਵੀ ਕੋਈ ਨਵਾਂ ਆਵੇ ਬੰਦਾ ਜਿਹੜਾ ਕਿ ਗਰੀਬਾਂ ਦਾ ਫਾਇਦਾ ਕਰੇ ਜੀ। ਲੱਗਦਾ ਜੇਕਰ ਬੀਜੇਪੀ ਦੀ ਸਰਕਾਰ ਬਣਦੀ ਹੈ ਤਾਂ ਤੁਹਾਡੇ ਹਲਕੇ ਦਾ, ਪੰਜਾਬ ਦਾ ਵਿਕਾਸ ਹੋ ਸਕਦਾ? ਹਾਂਜੀ ਹਾਂਜੀ, ਸਾਨੂੰ ਪੂਰੀ ਆਸ ਹੈ ਕਿਉਂਕਿ ਅਸ਼ੋਕ ਬਾਂਠ ਜੀ ਬੰਦੇ ਵਧੀਆ ਜੀ। ਵਿਕਾਸ ਦੇ ਵੱਡੇ ਦਾਅਵੇ ਤਾਂ ਆਮ ਆਦਮੀ ਪਾਰਟੀ ਵੀ ਕਰ ਰਹੀ ਹੈ। ਹਾਂਜੀ, ਕਰਦੇ ਸਾਰੇ ਪਰ ਇਹ ਕਰਦੇ ਨਹੀਂ ਹੈਗੇ, ਪਰ ਸਾਨੂੰ ਆਸ ਪੂਰੀ ਹੈਗੇ ਇਹ ਕਰੂੰਗੇ। ਅਤੇ ਬਾਈ ਜੀ ਕੀ ਲੱਗਦਾ ਹਲਕਾ ਬਲਾਚੌਰ ਦੇ ਲੋਕ ਕਿਹੜੀ ਪਾਰਟੀ ਦੇ ਜਿੱਤਦੇ ਨੇ, ਕਿਹੜੀ ਪਾਰਟੀ ਦਾ ਜ਼ੋਰ ਲੱਗਦਾ ਇਸ ਟਾਈਮ? ਕਿਹੜਾ ਮੁਕਾਬਲਾ, ਤਰਕੋਣਾ ਮੁਕਾਬਲਾ ਆ, ਕੁਛ ਵੀ ਹੋ ਸਕਦਾ, 3 ਕੈਂਡੀਡੇਟ ਤਰਕੋਣਾ ਮੁਕਾਬਲਾ ਆ, ਆਮ ਆਦਮੀ ਵੀ ਆ ਸਕਦੀ, ਕਾਂਗਰਸ ਪਾਰਟੀ ਵੀ ਆ ਸਕਦੀ, ਅਕਾਲੀ ਦਲ ਵੀ ਆ ਸਕਦੀ ਹੈ ਜੀ। ਹਾਂਜੀ, ਕੀ ਲੱਗਦਾ ਕਿਹੜੀ ਪਾਰਟੀ ਪੰਜਾਬ ਦਾ ਵਿਕਾਸ ਕਰ ਸਕਦੀ ਹੈ? ਸਰ ਲੋਕ ਦਾ ਬਦਲਾਵ ਹੀ ਚਾਹੁੰਦੇ ਆ, ਬਦਲਾਵ ਵੀ ਜ਼ਰੂਰੀ ਆ, ਨਵੇਂ ਬੰਦੇ ਨੂੰ ਮੌਕਾ ਦਿੱਤਾ ਜਾਵੇ ਜੀ। ਬਾਕੀ ਇਹਨਾਂ ਨੇ ਬਾਰੀਆਂ ਪਾਈਆਂ 5 ਸਾਲ ਉਹਨਾਂ ਦੇ, 5 ਸਾਲ ਉਹਨਾਂ ਦੇ ਆ, ਮੈਂ ਅਪੀਲ ਕਰਦਾ ਬਾਕੀ ਇਹ ਆ ਵੀ ਜਨਤਾ ਸੋਚ ਸਮਝ ਕੇ ਆਪਣਾ ਫੈਸਲਾ ਲਵੇ, ਉਹ ਭਗਵੰਤ ਮਾਨ ਦੀ ਸੋਚ 'ਤੇ, ਦਿੱਲੀ ਦੀ ਸੋਚ 'ਤੇ ਚੱਲਣਾ ਪੈਣਾ ਜੀ, ਉਹਦੀ ਸੋਚ 'ਤੇ ਚੱਲੂਗਾ ਵਧੀਆ। ਸਾਡੀ ਲੜਾਈ 7 ਸਾਲ ਪਹਿਲਾਂ ਗਲੀਆਂ ਵਿੱਚ ਲੜੀਆਂ ਨੇ, ਨਾਲੀਆਂ ਵਿੱਚ ਲੜੀ ਜਾਂਦੇ ਆ, ਅਸਲ ਸਾਡਾ ਮੈਡੀਕਲ ਚਾਹੀਦਾ, ਸਾਡੀ ਪੜ੍ਹਾਈ ਫ੍ਰੀ ਚਾਹੀਦੀ ਆ। ਦਰਸ਼ਨ ਲਾਲ ਮੰਗੂਪੁਰ ਜੀ ਤੁਹਾਡੇ ਵਿਧਾਇਕ ਰਹੇ, ਉਹਦੇ ਸਮੇਂ ਤੁਹਾਡੇ ਹਲਕੇ ਦਾ ਵਿਕਾਸ ਕਿੰਨਾ ਕੁ ਹੋਇਆ? ਬਹੁਤ ਵਿਕਾਸ ਹੋਇਆ ਜੀ, ਹਾਂਜੀ ਬਹੁਤ ਵਿਕਾਸ ਹੋਇਆ ਸ਼ਹਿਰ ਦਾ, ਨੁਹਾਰ ਬਲਦੀ ਕਰੀ ਦਰਸ਼ਨ ਲਾਲ ਜੀ ਦਾ ਧੰਨਵਾਦ ਆ, ਬਹੁਤ ਬਹੁਤ ਵਿਕਾਸ ਕੀਤਾ ਸਾਡੇ ਏਰੀਏ ਦਾ, ਬਹੁਤ ਵਿਕਾਸ ਕੀਤਾ, ਪਾਣੀ ਖੜੇ ਸੀ, ਗੜਸ਼ੰਕਰ ਰੋਡ ਦੇਖ ਲਿਓ, ਸਿਆਣੇ ਕੋਲ ਪਾਣੀ ਖੜਾ ਸੀ, ਬਾਕੀ ਬਾਹਰ ਦਾ ਵਿਕਾਸ ਬਹੁਤ ਕੀਤਾ ਉਹਨਾਂ ਨੇ।
विधानसभा हलका बलाचौर च खड़े हाँ, साढ़े नाल अंकल जी खड़े ने, उन्होंने गलबात करते हैं। अंकल जी की लगता है हलका बलाचौर के लोग की सोचते हैं, किहड़ी पार्टी के हक च नित्तरदे ने लोग? लोग उस पार्टी के हक च वोट देवे जिहड़ा देश की सख्ता जी, बेरोजगारी, नशा मुक्त, रेत माफिया जिहड़ा उहदे पर नकेल कसेगा। लोग इस वेले मन वगा बना के बैठे ने, लोग उस पार्टी नू वोट देंगे जिहड़ी कि एक देश नू मजबूत करने वाली पार्टी नू देंगे। तुहाडी नज़र च ऐसी किहड़ी पार्टी है इस वेले जी जिहड़ी देश प्रति जिहड़ी आ मजबूत पार्टी हैगी आ? BJP जिन्हें कि पूरे देश दे विच सारी हिंदुस्तान नू जिहड़ा मजबूत किया, हिंदुस्तान की आर्मी नू मजबूत किया, तो हिंदुस्तान की जिहड़ी आ जो सड़कों का जाल बछाया, पुलों का जाल बछाया, उन्होंने मजबूत किया। उसके विच की है जिहड़ा देश की सुरक्षा तो जिहड़ी आ बहुत जरूरी आ। तो करोना के विच जिहड़ा भारतीय जनता पार्टी नरेंद्र मोदी जी ने बहुत 135 करोड़ के लोगों नू टीके लगा के दुनिया च रिकॉर्ड पैदा किया और लोगों नू एक चंगी सेध दिती। इस दे नाल जिहड़ा बलाचौधी विधानसभा के विच हैगा इस वेले जिहड़ा मुकाबला हैगा आ वह BJP अकाली दल तो आम आदमी पार्टी। आम आदमी पार्टी बारे की राय तुहाडी? आम आदमी पार्टी वड्डे दावे कर रही सरकार बनाउण दे, दिल्ली मॉडल पेश करन दी गल कर रही है कि असीं पंजाब दी नक्श नुहार बदल देंगे। सब तो माड़ा उन्हां दा मुख्यमंत्री जां चेहरा नहीं पेश कीता जी। कम से कम किसी नूं मुख्यमंत्री कोई भी पार्टी पेश करदी आ तो कम से कम उहदी क्वालिटी जरूर देखनी चाहीदी आ। जे भगवंत मान नूं आम आदमी मुख्यमंत्री चेहरा पेश करदी आ तो उह देश दा की बनाएगी, वो पंजाब का क्या बनावेगी? क्योंकि जिहड़ा एक बहुत मजबूत जिहड़ा पंजाब नूं इस वेले मुख्यमंत्री चाहिए आ, क्योंकि इत्थे पंजाब दे विच ऐसे बहुत बड़ी वड्डी ड्रग और रेत माफिया का रैकेट चल रहा, और दूसरा जिहड़ा पंजाब एक पाकिस्तान की हद के नाल लगता है, बार्डर लगता है। इस करके चंगा इत्थे दा मुख्यमंत्री बनना चाहिए आ, मुख्यमंत्री जिहड़ा है वह बनना चाहिए जिहड़ी कि दिल्ली च भी सरकार आ, केंद्र च भी सरकार आ, और पंजाब की सरकार आ। जे केंद्र च सरकार तो पंजाब च सरकार जो BJP की बनती है तो पंजाब का बहुत भला होगा, पंजाब की तरक्की ता ही होगी। मुख्यमंत्री चरणजीत सिंह चन्नी के कामों को किदां वेखदे हो? बड़ा दावा कर रहे हैं जितने का, उन्होंने कामों बारे की? तुसी 111 दिन का उन्होंने राज देख लिया, 10 करोड़ की जिहड़ी आ नकद करंसी फड़ी गई उहदे भांजे कोलों, उह तों हुण उस उदों की असीं रख सकते हैं? मुख जिन्हां ने उन्होंने तुहाडे सामने एक रेत माफिया का रैक जिहड़ा वह AD ने फड़िया आ, तो कम से कम लोग इस चीज़ में भी देखते हैं जिस बंदे ने 111 दिन के उहदे इन्ने पैसे फड़े गए उहदे भांजे कोलों फड़े गए आ, लेकिन पैसे तो उहदे अजे तो होर भी फड़े होने, क्यों इस वेले अपनी जिहड़ी आ तरीका भुगत रहा आ। इस करके उन्हें की दसना है, गांह की दसना है, कि ना आ जाना कोई पता नहीं है। साढ़े नाल बाई जी खड़े नाल गलबात करते हैं। बाई जी की लगता हलका बलाचौर के लोग की सोचते हैं, किहड़ी पार्टी के हक जित्तरदे ने लोग? हाँ जी, एक्टी तो जी BJP है जी। हाँ जी, BJP नूं वोटां पैणियां जी। लगता बाई जी BJP सरकार बनती है तो पंजाब का विकास, तुहाडे हलके का विकास हो सकता? हाँ जी हाँ जी, पूरा जी पूरा। आम आदमी पार्टी वड्डे दावे कर रही है विकास दे, सरकार बनाउण दे, इहदे बारे की राय? आम पार्टी जी बस हवा च ही आ, कुछ नहीं बनना आम पार्टी का। मुख्यमंत्री चरण सिंह चन्नी बारे की राय? वो भी बड़ा दावा कर रहे सरकार बनाउण दा, अपने कामां दा, अपने विकास दा बहुत गुणगान कर रहे हैं। हाँ जी, बस करते हैं जी, BJP दी आनी जी गवर्नमेंट। यानी कि तुहाडी वोट पक्की BJP? हाँ जी पक्की जी पक्की। अंकल जी की लगता है हलका बलाचौर के लोग की सोचते हैं, किहड़ी पार्टी नूं जिताउण दी तैयारी च ने? बलाचौर के लोग जिहड़े बदलाव नूं चाहुंदे आ जी, BJP ਨੂੰ ਵਧੀਆ ਮਤਲਬ ਪਾਰਟੀ ਸਮਝਦੇ ਆ ਜੀ ਜੀ, ਇਸ ਕਰਕੇ BJP ਨੂੰ ਜਿੱਤ ਹੋਣੀ ਚਾਹੀਦੀ ਆ ਜੀ, ਹੋਊਗੀ ਵੀ ਜਿੱਤ ਜੀ। BJP ਵਧੀਆ ਹਿੰਦੁਸਤਾਨ 'ਚ ਪਾਰਟੀ ਆ ਜੀ, ਸਾਰਿਆਂ ਨੂੰ ਨੈਸ਼ਨਲ ਪਾਰਟੀ ਆ ਜੀ, ਇਮਾਨਦਾਰ ਅਤੇ ਵਧੀਆ ਪਾਰਟੀ ਆ ਜੀ। ਲੱਗਦਾ ਜੇਕਰ ਪਿੰਡਾਂ ਦੇ ਲੋਕ ਨੇ, ਕਿਸਾਨ ਨੇ, ਉਹਨਾਂ ਦੀ ਵੋਟ BJP ਨੂੰ ਪਏਗੀ? ਹਾਂ ਪਾਊਂਗੀ, ਹੌਲੀ ਹੌਲੀ ਵੋਟ ਉਹਨਾਂ ਦੀ ਵੀ ਸਮਝ ਆਊਂਗੀ, ਉਹਨਾਂ ਦੀ ਵੀ ਗੱਲ ਜਿਹੜਾ ਇਹ ਕਾਨੂੰਨ ਸੀਗਾ ਇਹ ਸਹੀ ਸੀਗੇ ਜੀ, ਕੁਛ ਲੋਕਾਂ ਨੇ ਉਹਨਾਂ ਨੂੰ ਗੁੰਮਰਾਹ ਕੀਤਾ ਜੀ, ਇਸ ਕਰਕੇ ਉਹ ਸਹੀ ਰਸਤੇ 'ਤੇ ਆਊਂਗਾ ਜੀ। ਆਮ ਆਦਮੀ ਪਾਰਟੀ ਵੱਡਾ ਦਾਅਵਾ ਕਰ ਰਹੀ ਸਰਕਾਰ ਬਣਾਉਣ ਦਾ, ਪੰਜਾਬ ਦਾ ਵਿਕਾਸ ਕਰਨ ਦਾ ਵੱਡਾ ਦਾਅਵਾ ਕਰ ਰਹੀ, ਉਹਦੇ ਬਾਰੇ ਕੀ ਰਾਏ? ਜਿਹੜੀ ਆਮ ਆਦਮੀ ਪਾਰਟੀ ਆ, ਉਹਦੇ ਨਾਲ BJP ਬਹੁਤ ਵਧੀਆ ਪਾਰਟੀ ਆ, ਹਿੰਦੂਆਂ ਦੀ ਪਾਰਟੀ ਆ, ਸਾਰੇ ਮਤਲਬ ਇਹਦੇ 'ਚ ਧਰਮ ਦੇ ਲੋਕ ਆ, ਮਤਲਬ ਮੋਦੀ ਜਿਹੜੇ ਮੋਦੀ ਸਾਹਿਬ ਆ ਨਾ ਜੀ,
ਸਾਰਿਆਂ ਦੇ ਵਧੀਆ ਲੀਡਰ ਵਾ। ਮੁੱਖ ਮੰਤਰੀ ਚਰਨਜੀਤ ਚੰਨੀ ਦੇ ਕੰਮਾਂ ਨੂੰ ਕਿੱਦਾਂ ਵੇਖਦੇ ਹੋ? ਚੰਨੀ ਦੇ ਜਿਹੜੇ ਕੰਮ ਆ ਉਹ 102 ਮਹੀਨੇ ਦੇ ਵਿੱਚ ਉਹਨਾਂ ਨੇ ਕੱਟੇ ਕੰਮ ਬਹੁਤੇ ਕੀਤੇ, ਐਲਾਨੇ ਜ਼ਿਆਦਾ ਕੀਤੇ ਆ, ਕੋਈ ਰਾਹਤ ਨਹੀਂ ਹੋਈ ਲੋਕਾਂ ਨੂੰ। ਅੰਕਲ ਜੀ ਕੀ ਲੱਗਦਾ ਹੈ ਹਲਕਾ ਬਲਾਚੌਰ ਦੇ ਲੋਕ ਕੀ ਸੋਚਦੇ ਨੇ, ਕਿਹੜੀ ਪਾਰਟੀ ਦੇ ਹੱਕ ਦੇ ਤੁਰਨੇ, ਕਿਹੜੀ ਪਾਰਟੀ ਦੇ ਉਮੀਦਵਾਰ ਨੂੰ ਜਿਤਾ ਕੇ ਵਿਧਾਨ ਸਭਾ ਭੇਜਣ ਦੀ ਤਿਆਰੀ 'ਚ ਨੇ? ਸਾਡੇ ਬਲਾਚੌਰ ਦੇ ਵਿੱਚ ਸਾਰੀਆਂ ਪਾਰਟੀਆਂ ਦਾ ਬਰਾਬਰ ਹੈ ਜੀ, ਪਿੰਡਾਂ ਦੇ ਵਿੱਚ ਹਰ ਇੱਕ ਜਗ੍ਹਾ ਅਲੱਗ ਅਲੱਗ ਪਾਰਟੀ ਦਾ ਅਲੱਗ ਅਲੱਗ ਰੁਝਾਨ ਹੈ ਜੀ। ਹਜੇ ਇੱਥੇ ਵਿੱਚ ਕੋਈ ਪਤਾ ਨਹੀਂ ਲੱਗ ਰਿਹਾ ਕਿ ਕੌਣ ਬੰਦਾ ਜਿੱਜੂਗਾ, ਹਰ ਬੰਦਾ ਇੱਕ ਇੱਕ ਬੰਦੇ ਦਾ ਤਿੰਨ ਬੰਦਿਆਂ ਦੀ ਸਪੋਰਟ ਕਰ ਰਿਹਾ, ਕੋਈ ਭਰੋਸਾ ਨਹੀਂ ਕੋਈ ਕੌਣ ਜਿੱਜਾਵੇ। ਅਤੇ ਵੈਸੇ ਆਪ ਕਾਂਗਰਸ ਔਰ ਅਕਾਲੀ ਦਲ ਦਾ ਪੂਰਾ ਜ਼ੋਰ ਹੈ, ਇਹਦੇ ਵਿੱਚੋਂ ਕੌਣ ਪਾਰਟੀ ਜਿੱਤੂਗੀ ਕਿਸੇ ਨੂੰ ਕੋਈ ਪਤਾ ਨਹੀਂ। ਦਰਸ਼ਨ ਲਾਲ ਮੰਗੂਪੁਰ ਜੀ ਤੁਹਾਡੇ ਵਿਧਾਇਕ ਰਹੇ ਨੇ, ਉਹਦੇ ਸਮੇਂ ਤੁਹਾਡੇ ਹਲਕੇ ਦਾ ਕਿੰਨਾ ਕੁ ਵਿਕਾਸ ਹੋਇਆ? ਦਰਸ਼ਨ ਲਾਲ ਮੰਗੂਪੁਰ ਦੇ ਟਾਈਮ ਬਹੁਤ ਵਿਕਾਸ ਹੋਇਆ, ਉਹਨਾਂ ਦੇ ਵਿੱਚ ਇਸ ਵੇਲੇ ਪੁਜੀਸ਼ਨ ਇਹ ਹੈਗੀ ਹੈ ਕਿ ਕਈਆਂ ਜਗ੍ਹਾ ਦੇ ਵਿੱਚ ਉਹਨਾਂ ਦੇ ਇੰਨੇ ਫੰਡ ਪਏ ਹੈ ਕਿ ਉਹ ਫੰਡ ਅਜੇ ਤੱਕ ਲੋਕਾਂ ਨੇ ਵਰਤੇ ਵੀ ਨਹੀਂ। ਆਮ ਆਦਮੀ ਪਾਰਟੀ ਬਾਰੇ ਕੀ ਰਾਏ? ਵੱਡਾ ਦਾਅਵਾ ਕਰ ਰਹੇ ਸਰਕਾਰ ਬਣਾਉਣ ਦਾ, ਦਿੱਲੀ ਮਾਡਲ ਪੇਸ਼ ਕਰਨ ਦੀ ਗੱਲ ਕਰ ਰਹੇ ਪੰਜਾਬ 'ਚ, ਕਿ ਦਿੱਲੀ ਵਰਗਾ ਬਣਾਉਂਦਾ? ਜਿੱਦਣ ਆਮ ਆਦਮੀ ਪਾਰਟੀ ਦੇ ਵਿੱਚ ਭਗਵੰਤ ਮਾਨ ਜੀ ਇੱਥੇ ਆਏ ਉੱਦਣ ਇੱਦਾਂ ਲੱਗਦਾ ਸੀਗਾ ਕਿ ਜਿੱਤੇਗੀ ਪਾਰਟੀ ਉਹੀ, ਪਰ ਹੁਣ ਉਹ ਪਤਾ ਨਹੀਂ ਲੱਗਦਾ। ਤਿੰਨੇ ਪਾਰਟੀਆਂ ਦੇ ਵਿੱਚ ਪੁਜੀਸ਼ਨ ਬਣੀ ਹੋਈ ਹੈ ਕਿ ਤਿੰਨੋਂ ਬੰਦੇ ਜਿਹੜੇ ਹੈਗੇ ਆ, ਅਲੱਗ ਅਲੱਗ ਬੰਦੇ ਜਿਹੜੇ ਹੈਗੇ ਆ, ਉਹ ਹਰ ਬੰਦੇ ਤਿੰਨਾਂ ਪਾਰਟੀਆਂ ਦੇ ਵਿੱਚ ਇੱਥੇ ਆ ਰਹੇ ਆ, ਅਤੇ ਬਸ ਮੇਰਾ ਇਹ ਹੈਗਾ ਜੀ ਵੀ ਤਿੰਨੇ ਪਾਰਟੀਆਂ ਬਰਾਬਰ ਹੈਗੀਆਂ। ਜੀ ਕੀ ਲੱਗਦਾ ਹਲਕਾ ਬਲਾਚੌਰ ਦੇ ਲੋਕਾਂ ਦੇ ਦਿਲ ਵਿੱਚ ਕੀ ਆ, ਕਿਹੜੀ ਪਾਰਟੀ ਨੂੰ ਜਿਤਾਉਣ ਦੀ ਤਿਆਰੀ 'ਚ ਨੇ? ਚੋਰੀ ਨੰਦ ਮੰਗੂਪੁਰੀ ਹੈ ਜੀ, ਜੀ ਵਧੀਆ ਕੰਮ ਕੀਤਾ ਜੀ, ਜੀ ਸਫਾਈ ਸੁਥਰਾ ਕੰਮ ਵਧੀਆ ਕੀਤਾ ਜੀ, ਜੀ ਜੋ ਮਰਜ਼ੀ ਕਹੀ ਜਾਣ ਦੁਨੀਆਦਾਰੀ, ਕੰਮ ਵਧੀਆ ਕੀਤਾ, ਪਾਣੀ ਕਿਤੇ ਨਹੀਂ ਖੜਦਾ ਹੁਣ, ਅੱਧ ਕਰਾਤੀ ਜੀ ਕੰਮ ਕਰਾ ਕੇ, ਦਿਲ ਖੁਸ਼ ਕਰਤਾ ਦੁਨੀਆ। ਆਮ ਆਦਮੀ ਪਾਰਟੀ ਵੀ ਵੱਡੇ ਦਾਅਵੇ ਕਰ ਰਹੀ ਹੈ ਪੰਜਾਬ ਦੇ ਵਿਕਾਸ ਕਰਨ ਦੇ, ਪੰਜਾਬ ਸਰਕਾਰ ਬਣਾਉਣ ਦੇ? ਨਹੀਂ ਉਹ ਆਪਣੀ ਜਗ੍ਹਾ ਠੀਕ ਹੈ ਜੀ, ਅਸੀਂ ਨਹੀਂ ਕਹਿੰਦੇ ਨਹੀਂ, ਗਲਤ ਨਹੀਂ ਉਹ, ਠੀਕ ਹੈ ਆਪਣੀ ਜਗ੍ਹਾ, ਪਰ ਜਿਹੜਾ ਕੰਮ ਇਹਨਾਂ ਨੇ ਵਧੀਆ ਕੀਤਾ ਜੀ, ਬੜਾ ਜ਼ੋਰਦਾਰ ਸੁਧਾਰ ਕਰਤਾ ਪੂਰਾ, ਪਿੰਡਾਂ ਦਾ ਵੀ ਸੁਧਾਰ ਕੀਤਾ ਜੀ, ਦੁਨੀਆਦਾਰੀ ਦਾ ਵੀ ਸੁਧਾਰ ਕੀਤਾ। ਬੀਜੇਪੀ ਤੋਂ ਅਸ਼ੋਕ ਬਾਠ ਜੀ ਖੜੇ, ਉਹਨਾਂ ਬਾਰੇ ਕੀ ਵਿਚਾਰ ਹੈ? ਉਹ ਵੀ ਖਰੇ ਬੰਦੇ ਆਪਣੇ ਲਈ ਠੀਕ ਆ, ਪਰ ਕਿਸਾਨੀ ਕਰਕੇ ਨਾ ਕੰਮ ਥੋੜ੍ਹਾ ਜਿਹਾ ਖਰਾਬ ਆ ਜੀ, ਹੋਰ ਕੋਈ ਚੱਕਰ ਨਹੀਂ ਹੈ, ਕਿਸਾਨੀ ਕਰਕੇ ਖਰਾਬ ਆ, ਬਾਕੀ ਬਣ ਜਾਣਾ ਤਾਂ ਇਹਨਾਂ ਨੇ, ਬਣਨਾ ਪੱਕਾ ਥਾ, ਅਤੇ ਕਿਸਾਨੀ ਕਰਕੇ ਕੰਮ ਖਰਾਬ ਹੋ ਗਿਆ ਨਾ। ਤੁਹਾਡੀ ਵੋਟ ਮੰਗੂਪੁਰ ਜੀ ਨੂੰ ਪੱਕੀ ਹੈ? ਪੱਕਾ ਜੀ ਪੱਕਾ, ਸਾਰੇ ਬਾਠ ਦੀ ਸ਼ਹਿਰ ਦੀ ਵੋਟ ਉਹਨਾਂ ਨੂੰ ਜੀ। ਵਿਧਾਨ ਸਭਾ ਹਲਕਾ ਬਲਾਚੌਰ ਖੜੇ ਆ ਸਾਡੇ ਨਾਲ ਬਾਈ ਜੀ, ਖੜੇ ਨਾਲ ਗੱਲਬਾਤ ਕਰਦੇ ਆ ਬਾਈ ਜੀ, ਕੀ ਲੱਗਦਾ ਹੈ ਹਲਕਾ ਬਲਾਚੌਰ ਦੇ ਲੋਕ ਕਿਹੜੀ ਪਾਰਟੀ ਦੇ ਉਤਰਦੇ ਨੇ, ਕਿਹੜੀ ਪਾਰਟੀ ਜਿਤਾਉਣ ਦੀ ਤਿਆਰੀ 'ਚ ਨੇ? ਬਲਾਚੌਰ ਵਿੱਚ ਮੈਂ ਇਹੀ ਕਹੂੰਗਾ, ਅਸੀਂ ਕਾਂਗਰਸ ਨੂੰ ਵੀ ਮੌਕਾ ਦੇ ਕੇ ਦੇਖ ਲਿਆ ਭਾਅ ਜੀ, ਠੀਕ ਹੈ ਜੀ, ਪਹਿਲਾਂ ਅਕਾਲੀ ਰਹੇ ਆ, ਅਕਾਲੀਆਂ ਨੂੰ ਵੀ ਮੌਕਾ ਦੇਖ ਲਿਆ, ਦੇ ਕੇ ਮੈਂ ਚਾਹੁੰਦਾ ਕੋਈ ਨਵੀਂ ਪਾਰਟੀ ਆਵੇ, ਵਧੀਆ ਸੁਧਾਰ ਹੋਵੇ, ਕੋਈ ਬੱਸ ਸਟੈਂਡ ਦੀ ਸੁਵਿਧਾ ਹੈ ਨਹੀਂ ਜੀ ਬਲਾਚੌਰ 'ਚ, ਤਾਂ 20 ਸਾਲ ਹੋ ਗਏ ਅਕਾਲੀਆਂ ਨੂੰ, 10 ਸਾਲ ਹੋ ਗਏ ਕਾਂਗਰਸ ਨੂੰ, ਕੋਈ ਬੱਸ ਸਟੈਂਡ ਦੀ ਸੁਵਿਧਾ ਹੈ ਹੀ ਨਹੀਂ ਜੀ ਇੱਥੇ, ਠੀਕ ਆ, ਸੜਕਾਂ ਨਾਲੀਆਂ ਗਲੀਆਂ ਦਾ ਵਿਕਾਸ ਕਹਿੰਦੇ ਆ ਇਹ, ਸਾਨੂੰ ਉਹ ਨਹੀਂ ਚਾਹੀਦਾ, ਮੁਫਤ ਦੀਆਂ ਚੀਜ਼ਾਂ ਬੰਦ ਕਰਨ, ਠੀਕ ਆ ਜੀ, ਸਾਨੂੰ ਨੌਕਰੀਆਂ ਰੋਜ਼ਗਾਰ ਦੇਣ ਭਾਅ ਜੀ, ਵਿਹਲੇ ਘੁੰਮਦੇ ਜਿੰਨੇ ਨਸ਼ੇ 'ਤੇ ਲਾਤੇ ਸਾਰੇ ਇਹਨਾਂ ਨੇ, ਠੀਕ ਹੈ ਜੀ, ਨਾਲ ਦੇ ਲੱਗਦਾ ਵੀਰੇ ਕਿਹੜੀ ਪਾਰਟੀ ਤੁਹਾਡੇ ਮਸਲੇ ਹੱਲ ਕਰ ਸਕਦੀ ਹੈ? ਨਵੀਂ ਪਾਰਟੀ ਨੂੰ ਮੌਕਾ ਦੇਵਾਂਗੇ ਇਸ ਵਾਰ। ਨਵੀਂ ਪਾਰਟੀ ਕਿਹੜੀ ਹੈ? ਨਵੀਂ ਕਿਸਾਨ ਸੰਯੁਕਤ ਮੋਰਚਾ ਵੀ ਨਵੀਂ ਪਾਰਟੀ ਹੈ, ਆਮ ਆਦਮੀ ਪਾਰਟੀ ਹੈ, ਕਿਹੜੀ ਪਾਰਟੀ ਵੱਲ ਇਸ਼ਾਰਾ ਤੁਹਾਡਾ? ਆਮ ਆਦਮੀ ਪਾਰਟੀ ਦੇ ਚਾਂਸ ਲੱਗਦੇ ਆ ਭਾਅ ਜੀ। ਲੱਗਦਾ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਤੁਹਾਡੇ ਮਸਲੇ ਹੱਲ ਹੋ ਸਕਦੇ, ਪੰਜਾਬ ਦਾ ਵਿਕਾਸ ਹੋ ਸਕਦਾ? ਬਿਲਕੁਲ ਭਾਅ ਜੀ, ਦਿੱਲੀ 'ਚ ਇੰਨਾ ਕੁਛ ਕੀਤਾ ਹੈ ਅਤੇ ਪੰਜਾਬ 'ਚ ਵੀ ਜ਼ਰੂਰ ਕਰੂਗੀ ਭਾਅ ਜੀ ਕੁਛ ਨਾ ਕੁਛ। ਵਿਧਾਨ ਸਭਾ ਹਲਕਾ ਬਲਾਚੌਰ 'ਚ ਖੜੇ ਹਾਂ ਸਾਡੇ ਨਾਲ ਬਾਈ ਜੀ, ਖੜੇ ਨਾਲ ਗੱਲਬਾਤ ਕਰਦੇ ਹਾਂ ਬਾਈ ਜੀ, ਕੀ ਲੱਗਦਾ ਹੈ ਹਲਕਾ ਬਲਾਚੌਰ ਦੇ ਲੋਕਾਂ ਦੇ ਦਿਲ ਵਿੱਚ ਕੀ ਆ, ਕਿਹੜੀ ਪਾਰਟੀ ਦੇ ਅਗੇ ਉਤਰਦੇ ਨੇ ਲੋਕ? ਹਲਕਾ ਬਲਾਚੌਰ ਵਿਧਾਨ ਸਭਾ ਇਲੈਕਸ਼ਨ ਪੂਰੇ ਜ਼ੋਰ 'ਤੇ ਹੈ ਜੀ, ਅਤੇ ਹਰੇਕ ਪਾਰਟੀ ਨੇ ਆਪਣਾ ਆਪਣਾ ਜ਼ੋਰ ਲਾਇਆ ਹੋਇਆ ਹੈ, ਜਿਹਦੇ ਨਾਲ ਜਿੰਨਾ ਬਣਦਾ ਲਾ ਰਹੇ ਆ, ਪਰ ਜਿੱਦਾਂ ਵੀ ਅਸੀਂ ਦੇਖਦੇ ਹਾਂ ਪਿੰਡਾਂ 'ਚ ਵੀ ਦੇਖ ਜਾਂਦੇ ਹਾਂ, ਸ਼ਹਿਰਾਂ 'ਚ ਵੀ ਦੇਖਿਆ ਆ, ਜਿਹਦੀ ਲੋਕਾਂ ਦੀ ਵਿਚਾਰ ਵੀ ਸੁਣਦੇ ਹਾਂ, ਚੌਰੀ ਮੰਗੂਪੁਰੀਆਂ ਨੂੰ ਕਾਫੀ ਪਹਿਲ ਦੇ ਰਹੇ ਆ ਹਰ ਬੰਦਾ, ਅਤੇ ਉਹਨਾਂ ਨੇ ਕੰਮ ਬੜਾ ਕੀਤਾ ਹੋਇਆ ਆਪਣਾ ਸ਼ਹਿਰ ਦੇ ਵਿੱਚ, ਵਧੀਆ ਕੰਮ ਹੋਏ ਵੇ ਆ, ਲੋਕ ਬਣਾਉਣ 'ਤੇ ਖੁਸ਼ ਆ। ਦੁਬਾਰਾ ਮੰਗੂਪੁਰ? ਬਿਲਕੁਲ ਜੀ ਬਿਲਕੁਲ, 101% ਆਣਗੇ। ਹਲਕਾ ਬਲਾਚੌਰ ਦੇ ਲੋਕਾਂ ਦੇ ਦਿਲ ਵਿੱਚ ਕੀ ਹੈ, ਕਿਹੜੀ ਪਾਰਟੀ ਨੂੰ ਜਿਤਾਉਣ ਦੀ ਤਿਆਰੀ 'ਚ ਨੇ? ਭਾਅ ਜੀ ਮੈਂ ਕਿਸੇ ਪਾਰਟੀ ਨੂੰ ਬਿਲੋਂਗ ਨਹੀਂ ਕਰਦਾ ਜੀ, ਠੀਕ ਹੈ, ਨੰਬਰ 1 ਤਾਂ ਜੋ ਵੀ ਵਿਕਾਸ ਹੋਇਆ ਬਲਾਚੌਰ ਦੇ ਵਿੱਚ, ਮੇਰੀ ਉਮਰ 35 ਸਾਲ ਆ, ਮੈਂ 35 ਸਾਲਾਂ ਦੇ ਵਿੱਚ ਇੰਨਾ ਹੋ ਨਹੀਂ ਦੇਖਿਆ ਸੀ ਜਿੰਨਾ ਆਹ ਹੁਣ 3.5 ਸਾਲ ਦੇ ਵਿੱਚ ਦੇਖਿਆ। ਚੌਧਰੀ ਦਰਸ਼ਨ ਲਾਲ ਮੰਗੂਪੁਰ ਜੀ ਨੇ ਜੋ ਵੀ ਕੀਤਾ ਸ਼ਹਿਰ ਦਾ, ਤੁਸੀਂ ਆਪ ਦੇਖ ਸਕਦੇ ਹੈ, ਇਕੱਲੀ ਇਕੱਲੀ ਲਾਈਟ, ਸਾਰੇ ਬਲੋਕ ਟਾਇਲਸ, ਸਾਰੀਆਂ ਹਰੇਕ ਚੀਜ਼ ਲੱਗੀ ਹੋਈ ਹੈ ਭਾਅ ਜੀ,
ਮੇਰਾ ਇਹੀ ਕਹਿਣਾ ਹੈ ਵੀ ਮੰਗੂਪੁਰ ਜੀ ਦੁਆਰਾ MLA ਬਣਨਗੇ। ਦੁਆਰਾ ਮੁੱਖ ਮੰਤਰੀ ਚੰਨੀ ਨੂੰ CM ਬਣਾਓਗੇ? ਹਾਂਜੀ ਹਾਂਜੀ ਬਿਲਕੁਲ ਬਣੂਗੇ ਜੀ। ਆਮ ਆਦਮੀ ਪਾਰਟੀ ਵੱਡੇ ਦਾਅਵੇ ਕਰ ਰਹੀ ਹੈ ਪੰਜਾਬ ਦਾ ਵਿਕਾਸ ਕਰਨ ਦਾ, ਦਿੱਲੀ ਮਾਡਲ ਪੇਸ਼ ਕਰਨ, ਉਹਦੇ ਬਾਰੇ ਕੀ ਰਾਏ ਹੈ? ਭਾਜੀ ਤੁਹਾਨੂੰ ਵੀ ਪਤਾ ਹੈ ਲਹਿਰ ਜ਼ਰੂਰ ਹੈ, ਬਾਕੀ ਅੱਗੇ ਕੁਛ ਕਹਿ ਨਹੀਂ ਸਕਦੇ। ਲਹਿਰ ਹੈ, ਪਿਛਲੀ ਵਾਰ ਵੀ ਤੁਹਾਨੂੰ ਪਤਾ ਲਹਿਰ ਸੀਗੀ ਬਹੁਤ ਸੀਗੀ, ਪਰ ਐਤਕੀ ਦਾ ਵੀ ਕੋਈ ਪਤਾ ਨਹੀਂ ਲਹਿਰ ਹੈਗੀ ਆ। ਕਿਸਾਨ ਅੰਦੋਲਨ ਤੋਂ ਬਾਅਦ ਕਿਸਾਨ ਸੰਯੁਕਤ ਮੋਰਚਾ ਪਾਰਟੀ ਹੋਣ ਚਾਹੀਏ ਹੈ, ਉਹ ਵੀ ਖੜੇ ਨੇ, ਉਹਨਾਂ ਬਾਰੇ ਕੀ ਰਾਏ? ਭਾਜੀ ਉਹਨਾਂ ਦਾ ਮੈਨੂੰ ਕੋਈ ਇੰਨਾ ਉਹ ਹੈ ਨਹੀਂ, ਨੌਲੇਜ ਨਹੀਂ ਉਹਨਾਂ ਦੀ। ਹਾਂਜੀ, ਬੀਜੇਪੀ ਤੋਂ ਅਸ਼ੋਕ ਪਾਠ ਜੀ ਖੜਦੇ, ਉਹਨਾਂ ਬਾਰੇ ਕੀ ਵਿਚਾਰ ਹੈ? ਭਾਜੀ ਪਾਰਟੀਆਂ ਸਾਰੀਆਂ ਆ, ਝਾੜੂ ਵਾਲੇ ਵੀ ਆ, ਕਾਂਗਰਸ ਵੀ ਆ, ਤੁਸੀਂ ਕਿਸਾਨ ਮੋਰਚਾ ਕਹਿ ਰਹੇ ਉਹ ਵੀ ਖੜੇ ਆ, ਅਸ਼ੋਕ ਬਾਂਟ ਜੀ ਵੀ ਆ, ਟੱਕਰ ਇਸ ਵੇਲੇ ਇੱਥੇ ਬਰਾਬਰ ਆ। ਬਾਕੀ ਸੀਟ ਦਾ ਕੁਛ ਪਤਾ ਨਹੀਂ ਹੈ, ਸੀਟ ਮੇਰੇ ਖਿਆਲ 'ਚ ਤਾਂ ਮੰਗੂਪੁਰ ਜੀ ਨੂੰ ਜਾਊਗੀ। ਸੋ ਇਹ ਸੀ ਹਲਕਾ ਬਲਾਚੌਰ, ਜਿੱਥੋਂ ਆਪਾਂ ਨੇ ਆਮ ਲੋਕਾਂ ਨਾਲ ਗੱਲਬਾਤ ਕੀਤੀ, ਗਰਾਊਂਡ ਰਿਐਲਿਟੀ ਜਾਣਨ ਦੀ ਕੋਸ਼ਿਸ਼ ਕੀਤੀ। ਸੋ ਚਾਰਾਂ ਪਾਰਟੀਆਂ 'ਚ ਪੰਜਾਂ 'ਚ ਇੱਥੇ ਫਸਵਾਂ ਮੁਕਾਬਲਾ ਹੈ। ਸੋ ਕੁੰਡੀਆਂ ਦੇ ਸਿੰਘ ਫਸ ਚੁੱਕੇ ਨੇ, ਵੇਖਦੇ ਹਾਂ ਕਿਹੜੀ ਬੜੇਵੇਂ ਖਾਣੀ ਨਿੱਤਰਦੀ ਹੈ, ਇਹ ਜਾ ਕੇ 10 ਮਾਰਚ ਨੂੰ ਪਤਾ ਲੱਗੇਗਾ। ਸੋ ਪ੍ਰੋਗਰਾਮ ਕੁਰਸੀ 22 ਦੀ ਲੈ ਕੇ ਕੱਲ੍ਹ ਕਿਸੇ ਹੋਰ ਹਲਕੇ ਤੁਹਾਡੇ ਰੂਬਰੂ ਹੋਵਾਂਗੇ, ਬਣੇ ਰਹੋ ਸਾਡੇ ਨਾਲ। ਕੈਮਰਾਮੈਨ ਗੁਰਵਿੰਦਰ ਜਾਂਸਲਾ ਦੇ ਨਾਲ ਮੈਂ ਹਰਮਨ ਮੀਆਂਪੁਰੀ, ਅਪਡੇਟ ਪੰਜਾਬ TV ਬਲਾਚੌਰ। ਸੋ ਹੋਰ ਤਾਜ਼ੀਆਂ ਖਬਰਾਂ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ।